बिस्मिल्लाहिर्रहमानिर्रहीम। अस्सलामुअलैकुम, वेख रहे हो तुसीं अपना सुरखियां चैनल ते मैं तुहाडा मेज़बान ज़िशान। भरावां ते रोज़ाना दी नवीं तों नवीं ते अच्छी तों अच्छी वीडियो लैके हाज़र होवे ते उम्मीद करना इंशाअल्लाह भरावां नूं वीडियो पसंद आउंदी है। वीडियो नूं लाइक भी कर दिओ, वीडियो नूं शेयर भी कर दिओ। सब तों पहलां अपने चैनल नूं करना सबसक्राइब ते बैल आइकन दा बटन जिहड़ा है जरूर दबा लैणा ताकि साडी आवण वाली नवी तो नवी वीडियो जी भरावान तक आसानी पहुंच सके। वीडियो जी बना लगी है, वीडियो इस तरह है, गजनफर रिहाड़िए की वीडियो है, सिलसिलावार वीडियो जी जुमे रात वाले दिहाड़े चलती पी है। सारे जड़े ने दोस्त अहबाब अपने सबसक्राइबर और फॉलोअर जड़े ने जानते हैं कि जुमे रात वाले दिहाड़े इन्हों की वीडियो होंगी है। वीडियो का एड्रैस है जे जिला गुजरात है, तहसील भी गुजरात है, शहर जेड़ा इन्हों का जलालपुर सौंपिया, लोकेशन इन्हों की इस तरह है। किसी भी भरा हो गुजरात निकल के आ जाना वाया फतेहपुर, फतेहपुर तो अगला स्टाप आता पेरोशा, पेरोशा से जोड़ा रोड निकलता है ना वार्ड शरीफ वाला, उस रोड के उत्ते अगे तकरीबन जोड़ा ना 4 किलोमीटर तो बाद स्टाप आता जलालपुर सौंपिया रोड के उत्ते पेट्रोल पंप है। पेट्रोल पंप के पिछली साइड से जोड़ा है ना भाई गजनफर का डेरा है, तो बाकी जी गलबात है डंगर की वो सारी असं भाई गजनफर ना करा तो पूछ ला इन्होंने को किन्ने ने डंगर जोड़े उन्होंने वीडियो के लाने ने। वार है जुमेरात है, तारीख भी बनती है 17 महीना 3 से 2022 से वीडियो करने जी शुरू। अस्सलामुअलैकुम जी। वालेकुम सलाम जी। हाँ जी भाई जी, क्या हाल? अल्लाह पाक का शुक्र है भाई गजनफर, तुसी सुनाओ जी। अल्लाह पाक दे सामने अल्हम्दुलिल्लाह। ने लेके आए हो भाई? 6 मजां ने लिए। ठीक है, 2 मजां जड़ियां ने टूट गईयां ने विचों। ठीक है, लेकिन वो दसनियां नहीं, इस वास्ते कोई भराओ भी जाके वेख ले। चलो जी, अल्लाह पाक उन्होंने भी रिज़क दे। देखो जो लैके गए ने जो इतने देना है ना वो दे के टुर गई हूँ, अगले वास्ते दुआ मांगनी है। ਹੁਣ ਪਿੱਛੇ 4 ਖੜੀਆਂ ਨੇ, 4 ਮੱਝਾਂ ਨੇ, ਦੂਜਣਾ ਨਹੀਂ ਆ, ਪਹਿਲਣਾ ਨਹੀਂ ਜੀ ਭਾਈ, 3 ਮੱਝਾਂ ਤ੍ਰਿਜਣਾ ਨੇ, ਇੱਕ ਮੱਝ ਦੂਜਣਾ, ਇੱਕ ਦੂਜਣ ਨੇ ਤੇ 3 ਜਿਹੜੀਆਂ ਨੇ ਤੀਸਰੇ ਸੋਵੇ। ਸੁਣਾਓ ਕਿਹਦਾ ਰਿਹਾ ਪਿਛਲੀ ਵੀ? ਜੀ ਅਲਹਮਦੁਲਿਲਾ ਭਾਈ ਜੀ, ਪਿਛਲਾ ਰਿਜ਼ਲਟ ਸਹੀ ਰਿਹਾ ਜੀ। ਟੁਰ ਗਏ ਨੇ ਡੰਗਰ? ਵੱਡੀ ਮੱਝ ਟੁਰ ਗਈ ਜੀ ਭਾਈ ਜੀ, ਪੱਖਰ ਲਈਆ, ਪੱਖਰ ਲਈਆ, ਪੱਖਰ ਭਾਈ ਰਵਾਤੁੱਲਾ ਨਾਂ ਨੇ ਸੋਦੀਆਂ ਹੁੰਦੇ ਨਾਲ ਹਾਲ ਮਕੀਮ ਸੋਦੀਆਂ ਜੀ, ਉਹਨਾਂ ਨੇ ਲਈ ਜੀ ਤੇ ਚੋਈ ਚਾਈ ਕੋਈ ਨਹੀਂ, ਉਹਨਾਂ ਸਾਡੇ ਤਮਾਤ ਤੇ ਲੈ ਗਏ ਜੀ ਤੇ ਕੱਲ ਉਹਨਾਂ ਸ਼ੁਕਰੀਆ ਦਾਦ ਕੀਤਾ ਫੋਨ ਕਰਕੇ ਜੀ। ਭਾਈ ਜੀ ਬੜੀ ਮਿਹਰਬਾਨੀ ਜੀ, ਜੋ ਦੱਸਿਆ ਸੀ ਉਹ ਹੀ ਨਿਕਲੇ, ਉਹ ਹੀ ਨਿਕਲੇ, ਦੁੱਧ ਵੀ ਉਹ ਹੀ ਨਿਕਲਿਆ ਤੇ ਮੱਝ ਵੀ ਠੀਕ ਠਾਕ ਮਾਸ਼ਾਅੱਲਾ। ਮੈਂ ਕਿਹਾ ਜੀ ਮਿਹਰਬਾਨੀ ਜੀ, ਅੱਲਾ ਨਸੀਬ ਕਰੇ ਜੀ, ਅੱਲਾ ਚੁਣੇ ਐ ਕੀ ਸਰ ਜੀ ਜੀ ਜੀ। ਇਹ ਦੂਜੀ ਦੂਜੀ ਦੂਸਰੇ ਨੰਬਰ ਵਾਲੀ ਜਿਹੜੀ ਉਹ ਮੀਰਪੁਰ ਆ ਗਈ ਜੀ, ਖੜੀ ਸ਼ਰੀਫ ਆ, ਖੜੀ ਸ਼ਰੀਫ, ਖੜੀ ਸ਼ਰੀਫ ਜੀ, ਹਾਂ ਯਾਦ ਹੈ ਉਹਨਾਂ ਦਾ ਜੀ? ਨਹੀਂ ਨਾ ਜੀ, ਉਹਨਾਂ ਦਾ ਯਾਦ ਹੈ ਵੀ, ਮੈਂ ਭਾਈਰਾਂ ਨੂੰ ਕਿਹਾ ਸੀ ਮੈਂ ਤੇ ਇੱਥੇ ਨਹੀਂ ਸੀ, ਮੈਂ ਕਿਹਾ ਲਿਖ ਲਿਓ ਨਾਂ, ਕੋਈ ਨਹੀਂ ਲਿਖਿਆ ਵੀ, ਠੀਕ ਹੋ ਗਿਆ। ਤੀਸਰੇ ਨੰਬਰ ਵਾਲੀ ਜਿਹੜੀ ਸੀ ਉਹ ਗਈ ਟੁੱਟ ਗਈ ਸਿਆਲਕੋਟ, ਸਿਆਲਕੋਟ ਏਅਰਪੋਰਟ ਦੇ ਨਾਲ, ਠੀਕ ਹੈ ਜੀ। ਗਾਂ ਜਿਹੜੀ ਹੈ ਉਹ ਯੂਨੀਵਰਸਿਟੀ ਟੁੱਟ ਗਈ ਜੀ, ਹੋਸਟਲ ਦੇ ਵਿੱਚ ਇੱਕ ਸ਼ੇਖ ਸਾਹਿਬ ਨੇ ਗੁਜਰਾਤ ਯੂਨੀਵਰਸਿਟੀ ਦੇ ਨਾਲ, ਜੀ ਜੀ ਜੀ, ਠੀਕ ਹੋ ਗਿਆ। ਗਾਂ ਲੈ ਗਏ, ਗਾਂ ਲੈ ਗਏ, कोई भरा सऊदी अरब बैठे है, कोई दुबई बैठे है, कोई भरा यूरोप बैठे है, कोई पाकिस्तान जिथे जिथे भी बैठे ने भरा वीडियो भेजते पे ना, वो अलहमदुल्ला पसंद भी करते ने माल भी। बच्चे दिखलाओ जी, बच्चे दिखलाओ माज जी ना बहु, एक बार माज की तसली जी बलाल करा ले, ठीक है। बाकी सीटां जिहड़ियां ने सारियां चंगियां ने, बाकी गल ते अल्लाह मेरे कोले जी, दुध पुत्र नसीबां दा, नसीबां दा बिल्कुल। साडे भाई जी माल नु जे अगर सफर ना ना पवे, ठीक है, सफर दा माल हुंदा राती मजा नहीं है, सवेरे वीडियो पै जांदी पै जांदी है। ए मजा हफ्ता साम के पाईयां होन भाई जी, ते होर दियां कोई होर होन, बुद्ध नु लैनी है जी जी जी। ते जुमेरा दा वीडियो जड़ा पै जांदी है जी भाई, इधर पर बच्चा केस मोएगा भाई, ये दे मगर कट्टा है, मगर ते कट्टा किन्ने को डंगा दी माई सुई है भाई जान जी, ये तकरीबन महीने दी सुई, लेकिन
ਭਾਈ ਗਜ਼ਲ ਫਰ ਬਿਸਮਿਲ੍ਲਾ ਪੜੋ ਜੀ ਨੰਬਰ 1 ਜਿਹੜੀ ਹੈ ਨਮਾਜ਼ ਕਿੰਨੇ ਦੀ ਦੇ ਸਕਣੀ ਹੈ ਇਹ ਭਾਈ ਜੀ ਜਿਸ ਭਰਾ ਨੂੰ ਚੰਗੀ ਲੱਗੀ ਨਾ ਜੀ ਪਸੰਦ ਆਵੇ ਦਿਲ ਉਹਦਾ ਖੁਸ਼ ਹੋਵੇ ਬਿਲਕੁਲ ਠੀਕ ਹੈ ਤੇ 2,55,000 ਦਾ ਦੀ ਜਾ ਰਹੀ ਆ ਤੇਰੇ ਤੇ 2,55,000 ਰੁਪਏ ਦੇ ਨੰਬਰ ਜਿਹੜੀ ਹੈ ਨਾ ਇੱਕ ਮਾਜ ਦੇ ਸਣਨੀ ਹੈ ਬੱਚਾ ਬਲਾਲ ਵਹਾਸਣ ਨੇ ਨਾਲ ਹੀ ਕੱਟਿਆ ਨਾ ਕੱਟਾ ਅੱਗੇ ਆ ਜਿਹੜੀ ਨੰਬਰ ਜਿਹੜੀ ਹੈ ਨਾ 2 ਹਾਂਜੀ ਭਾਈ ਗਜ਼ਨ ਭਰ ਭਾਈ ਇਸ ਮਾਜ ਵੀ ਸੂਆ ਤੀਸਰਾ ਲਾਇਆ ਠੀਕ ਹੈ ਬਾਕੀ ਭਰਾਵਾਂ ਦੇ ਸਾਰੇ ਸਾਹਮਣੇ ਬਿਲਕੁਲ ਠੀਕ ਹੈ ਵੇਖ ਭਰਾਵਾਂ ਨੇ ਆਪ ਲੈਣੀ ਹੈ ਜੀ ਬਿਲਕੁਲ ਜਾ ਕਿੰਨੇ ਕੁ ਡੰਗਾਂ ਦੇ ਮਾਈ ਭਾਈ ਜੀ ਇਹ ਵੀ ਅੱਜ 1 ਮਹੀਨਾ ਦੇ ਤਕਰੀਬਨ ਕੋ 5-6 ਦਿਨਾਂ ਦੀ ਸੋਈ ਰਾਸ਼ਾ ਸੱਟ ਗਈ ਜੀ ਇਹ ਵੀ ਮੁਕੰਮਲ ਕਰ ਬੈਠੀ ਦੁੱਧ ਮਾ ਜਿਹੜਾ ਨਾ ਲੱਗ ਗਈ ਹੈ ਬੱਚਾ ਕਿਸ ਮਗਰ ਇਹ ਕੱਟੀ ਇਹਦੇ ਮਗਰ ਇਹਦੇ ਕੱਟੀ ਮੁੱਛ ਬੱਗੀ ਹੈ ਜਾ ਜਾ ਮੁੱਛ ਬੱਗੀ ਹੈ ਭਰਾਵਾਂ ਦੇ ਸਾਹਮਣੇ ਜਿਹੜਾ ਨਾ ਬੋਲੀ ਤੇ ਮੁੱਛ ਬੱਗੀ ਜਿਹੜੀ ਅੱਖਾਂ ਦੋਵੇਂ ਇੱਕੋ ਜਿਹੀਆਂ ਭਾਈ ਜੀ ਬਾਨੇ ਦੇ ਵਿੱਚ ਨਿਸ਼ਾਨ ਇਹਦੇ ਵੀ ਚੰਗੀਆਂ ਵਾਲਾ ਸਾਰਾ ਹੈ ਪਿਛਲੇ ਪੈਰ ਜਿਹੜੇ ਨੇ ਨਾ ਦੋਵੇਂ ਧੁੱਜੇ ਨੇ ਤੇ ਅਗਲੇ ਦੋਵੇਂ ਜਿਹੜੇ ਨੇ ਖੁਰ ਕਾਲੇ ਨੇ ਭਾਈ ਕਿਸਾਨ ਫਰ ਕਿੰਨਾ ਕੁ ਮਾਈ ਕੋ ਦੁੱਧ ਆਸ ਹੋਇਆ ਜੀ ਇਹਦੇ ਕੋਲ ਦੁੱਧ ਹੋਵੇਗਾ 11 ਕਿਲੋ 11 ਕਿਲੋ ਦੋ ਟਾਈਮਾਂ ਦਾ ਲੇਕਿਨ ਇਹਦੇ ਥੱਲੇ ਵੀ ਦੁੱਧ 15 ਕਿਲੋ ਚੋਕ ਲੈਂਦਾ ਹੈ ਲੇਕਿਨ ਸਫਰਨਾ ਮੱਝਾਂ ਜਿਹੜੀਆਂ ਨੇ ਬਹੁਤ ਘਟਦੀਆਂ ਨੇ ਪਈਆਂ ਠੀਕ ਹੈ ਜਾ ਲੇਕਿਨ ਜੋ ਹਾਲ ਮੁੱਕਿਆ ਹੋਇਆ ਉਹ ਦੱਸਾਂਗੇ ਦੇਖੋ ਜੀ ਦੁੱਧ ਤੁਸੀਂ ਘੱਟ ਪੇ ਦੱਸਦੇ ਹੋ ਨਾ ਜਾ ਜਾ ਕੋਈ ਵੀ ਭਰਾ ਲੈ ਕੇ ਜਾਏ ਨਾ ਜਾ ਜਾ ਉਹਦੇ ਘਰ ਜਾ ਕੇ ਦੁੱਧ ਭਾਈ ਜੀ ਇਨਸ਼ਾਅੱਲਾ 4-4 5-5 ਕਿਲੋ ਵਧਣਗੀਆਂ ਮੱਝਾਂ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਅੱਲਾ ਦੇ ਹੁਕਮ ਨਾਲ ਭਾਈ ਗਜ਼ਨ ਫਰ ਮਾਈ ਨੰਬਰ ਜਿਹੜੀ ਹੈ 2 ਮਗਰ ਕੱਟਾ ਨਾ ਜੀ ਕੱਟੀ ਹੈ ਮਗਰ ਇਹਦੇ ਕੱਟੀ ਜੀ ਜੀ ਦੋ ਹੀ ਆ ਜੀ ਕਿੰਨੇ ਦੀ ਮਾਈ ਦੇ ਸਣਨੀ ਹੈ ਭਾਈ ਜੀ ਜਿਸ ਭਰਾ ਨੂੰ ਚੰਗੀ ਲੱਗੀ ਨਾ ਜੀ 2,50,000 ਦੀ ਮਾਈ ਦੇ ਸੀ ਜਾ ਰਾਜ਼ੀ ਆ ਤੇਰੇ ਤੇ 2,55,000 ਤੇ 2,50,000 ਮੱਝਾਂ ਵੀ ਸਾਹਮਣੇ ਜਾ ਤੇ ਬੁੱਲ ਵੀ ਸਾਹਮਣੇ ਤੇ ਮੌਸਮ ਵੀ ਸਾਹਮਣੇ ਤੇ ਮੌਸਮ ਵੀ ਸਾਹਮਣੇ ਸਵਾਦ ਤਾਂ ਹੈ ਨਾ ਬੰਦਾ ਕੰਮ ਕਰਕੇ ਵਹਾਏ ਦੇ ਜ਼ਿੰਦਾਬਾਦ ਜੀ ਕੰਮ ਬੋਲਦਾ ਆਪੋ ਬੰਦਾ ਜਿੰਨਾ ਦਿਨ ਪਿਆ ਨਾ ਰੋਲਾ ਪਾਇਆ ਉਹਦਾ ਫਾਇਦਾ ਅਸੀਂ ਇਹ ਨਹੀਂ ਹੈ ਕਿ ਸਾਨੂੰ ਮੇਰੀ ਗੱਲ ਸੁਣੋ ਅਸੀਂ ਹੁਣ ਮੌਸਮ ਬਦਲੀ ਹੋਇਆ ਤੇ 50,000 ਰੁਪਏ ਰੱਖ ਲਈਏ ਨਹੀਂ ਉਹ ਹੀ 5-6,000 ਦੇ ਜ਼ਿੰਦਾਬਾਦ ਜੀ ਉਹ ਹੀ ਲੈਣੀ ਹੈ ਇਹ 4 ਵੇਚਣੀਆਂ 2 ਟੁਰ ਗਈਆਂ ਨੇ ਅੱਗੋਂ ਫੇਰ 5-6 ਜਿਹੜੀਆਂ ਨੇ ਨਾ ਨਵੀਆਂ ਜੀ ਜੀ ਇਨਸ਼ਾਅੱਲਾ ਉਹ ਆ ਜਾਣੀਆਂ ਨੇ ਕੱਟੀ ਆਏ ਸੋਨਾ ਜੀ ਆਏ ਕੱਟੀ ਬਲਾਲ ਕੱਟੀ ਬੱਚੇ ਜਿਹੜੇ ਨੇ ਨਾਲ ਹੀ ਵਹਾਈ ਆਵਣੇ ਨੇ ਅੱਗੇ ਆ ਕੇ ਇਨਸ਼ਾਅੱਲਾ ਭਾਈ ਜੀ ਆਂਡਾ ਖਾਂਗੇ ਮੁਰਗੀ ਨਹੀਂ ਲੱਗੇ ਖਾਣ ਨਹੀਂ ਖਾਣੀ ਆਂਡਾ ਜਿਹੜਾ ਨਾ ਰੋਜ਼ ਜਾ ਉਹ ਖਾ ਲਾਂਗੇ ਤੇ ਕੋਸ਼ਿਸ਼ ਕਰਨਾ ਕਿ ਇੱਕ ਆਂਡਾ ਜਿਹੜਾ ਨਾ ਉਹਨੂੰ ਉਦਾਂ ਕਰ ਲੈਣਾ ਉਹ 2 ਦਿਨ ਕਰ ਲੈਣਾ ਭਾਈ ਗਜ਼ਨ ਫਰ ਅੱਗੇ ਆ ਕੇ ਜੇ ਨੰਬਰ ਜਿਹੜੀ ਹੈ 3 ਭਾਈ ਝੋਟੀ ਸੂਆ ਲਾਇਆ ਦੂਸਰਾ ਠੀਕ ਹੈ ਬਾਕੀ ਭਰਾਵਾਂ ਦੇ ਸਾਹਮਣੇ ਝੋਟੀ ਭਰਾਵਾਂ ਆਪ ਵੇਖ ਲੈਣੀ ਹੈ ਸੂਈ ਆ ਨੂੰ ਅੱਜ ਜੀ ਲੈਣੇ ਦੇਣੇ ਤੇ ਨਸੀਬ ਨੇ ਜੀ ਮੱਝਾਂ ਪੀਆਂ ਲੱਗ ਗਈਆਂ ਨੇ ਜੀ ਇੱਕ ਤੋਂ ਇੱਕ ਜਿਹੜੀ ਹੈ ਨਾ ਜੀ ਇਨਸ਼ਾਅੱਲਾ ਭਾਈ ਜੀ ਮੱਝ ਵੀ ਇੱਕ ਤੋਂ ਇੱਕ ਵੱਧ ਹੋਵੇਗੀ ਤੇ ਮੁੱਲ ਵੀ ਮੇਰਾ ਭਰਾ ਵੇਖਦੇ ਵੱਖੋ ਵੱਖ ਇਨਸ਼ਾਅੱਲਾ ਭਾਈ ਜੀ ਫਿਰ ਕਿੰਨੇ ਕੁ ਦਿਨਾਂ ਦੀ ਮਾਈ ਸੋਈ ਇਹ ਭਾਈ ਜੀ ਅੱਜ 7ਵਾਂ ਦਿਨ ਝੋਟੀ ਨੂੰ ਸੋਏ ਆ ਉਹ ਕੱਟਿਆ ਦੇ ਮਗਰ ਮੈਲਾ ਹੀ ਸੱਟਣਾ ਸੁਣੀ ਮਾਸ਼ਾਅੱਲਾ ਜੀ ਦੁੱਧ ਝੋਟੀ ਕੋਲ ਹੋਵੇਗਾ 12 ਕਿਲੋ ਇਸ ਟਾਈਮ ਜਾਂ ਲੇਕਿਨ ਝੋਟੀ ਭਾਈ ਜੀ ਜਾ ਤੁਖੜੀ ਗੱਲ ਸਿੱਧੀ ਦੱਸਣੀ ਹੈ ਜ਼ਿੰਦਾਬਾਦ ਜੀ ਮੱਝ ਅੱਗੇ ਭਾੜਾ ਸੱਟ ਕੇ ਝੋਟੀ ਦੇ ਥੱਲੇ ਬੈ ਜੀ ਦਾ 2 ਹੱਥ ਮਾਰੀਏ ਝੋਟੀ ਪਸਮ ਆਉਂਦੀ ਹੈ ਠੀਕ ਹੈ ਭਾਵੇਂ ਕੱਟੇ ਨੂੰ ਪਹਿਲਾਂ ਜੰਗਾ ਲਓ ਤੇ ਭਾਵੇਂ ਬਾਅਦ ਜੰਗਾ ਲਓ ਇੱਕ ਪੈਰ ਵੀ ਨਹੀਂ ਪੱਟਦੀ ਅਰਸ ਵੀ ਕਰਦੀ ਹੈ ਸਾਰੇ ਕੰਮ ਕਰਦੀ ਹੈ ਠੀਕ ਹੈ ਲੇਕਿਨ ਸਿਰਫ ਇਹ ਕਿ ਆਉਂ ਉਹ ਇੱਧਰ ਲਿਆ ਫੇਰ ਇੱਕ ਵਾਰੀ ਬਹੁ ਕੇ ਝੋਟੀ ਨੂੰ ਇੱਧਰ ਲਿਆ ਇੱਕ ਵਾਰੀ ਵਖਾਣ ਦੇ ਉੱਤੇ ਚੋਕ ਲਿਆਂਦੀ ਹੈ ਬੱਚੇ ਉੱਤੇ ਠੀਕ ਹੈ ਲੇਕਿਨ ਆਉਂਦਿਆਂ ਗੱਡੀ ਦੇ ਵਿੱਚ ਕੀ ਹੋਇਆ ਮੱਝਾਂ ਸਾਨੂੰ ਜ਼ਿਆਦਾ ਝੋਟੀ ਪਾਈ ਸੀ ਡੰਡਾ ਵਿੱਚ ਠੀਕ ਹੈ ਤੇ ਜਿਹੜਾ ਡੰਗਰ ਡੰਡਾ ਪਾਈਏ ਉਹਦਾ ਜਾ ਕਰਨਾ ਪੈਂਦਾ ਪਿੱਛੇ ਠੀਕ ਹੈ ਇਸ ਵੇਲੇ ਪਿੱਛੇ ਕੀਤਾ ਤੇ ਜਾ ਦੇ ਅੱਗੇ ਨਹੀਂ ਸੀ ਜਾ ਉੱਖੜ ਗਈ ਉੱਖੜ ਗਈ ਜੀ ਸਫਰ ਦੇ ਵਜ੍ਹਾ ਤੇ ਜਿੱਥੇ ਉਂਝ ਇੱਕ ਭਰਾ ਲੈ ਗਿਆ ਨਾ ਜੇ ਕੱਲੀ ਰਹੀ ਨਾ ਕਰੇ ਤੇ ਲੱਗ ਜਾਣਾ ਸੀ ਬੱਚੇ ਫੇਰ ਬੱਚੇ ਤੇ ਲੱਗ ਲੇਕਿਨ ਇਹ ਕਿ ਮਿਲ ਕੇ ਹਲਦੀ ਨਹੀਂ ਭਾਵੇਂ ਜੋ ਮਰਜ਼ੀ ਭਾਵੇਂ ਘੰਟਾ ਬੱਚਾ ਥੱਲੇ ਛੱਡ ਦੇ ਵੰਡਾ ਚੁੱਕ ਕੇ ਛੱਡ ਲੈਣਾ ਜੀ ਆ ਤੇ ਸੱਟ ਕੇ ਥੱਲੇ ਬਹਿ ਜਾਣਾ ਥੱਲੇ ਬਹਿ ਜਾਣਾ ਜੀ ਪਸੰਦ ਹੈ ਉਹ ਦੋ ਹੱਥ ਮਾਰੀ ਪਸੰਦ ਜੇਗੀ ਦੋਵੇਂ ਟਾਈਮ ਜੀ ਆ ਪਰਤ ਕੇ ਜਿਹੜੇ ਮੱਝ ਪਸੰਦ ਜੇ ਪਰਤ ਕੇ ਥੱਲੇ ਜਾ ਲਾ ਲਓ ਉਹਨੂੰ ਜਿਹੜਾ ਚੰਗਾਣਾ ਚਗਾ ਕੇ ਬਾਕੀ ਚੋਲ ਲਓ ਹਲਦੀ ਨਹੀਂ ਹੈ ਹਲਣ ਨਹੀਂ ਲੱਗੀ ਨਹੀਂ ਨਹੀਂ ਵੰਗਾ ਲਾਉਂਦੇ ਹੋ ਜੀ ਵੰਗਾ ਲਾਈ ਦਾ ਦੁੱਧ 12 ਕਿਲੋ 12 ਕਿਲੋ ਜੀ ਕਿੰਨੇ ਦੀ ਮਾਈ ਦੇ ਸੜਨੀ ਹੈ ਭਾਈ ਗਜ਼ਨ ਫਰ ਇਹ ਭਾਈ ਜੀ ਆ ਵੀ ਝੋਟੀ ਜਿਸ ਭਰਾ ਨੂੰ ਚੰਗੀ ਲੱਗੀ ਨਾ ਜੀ 2.5 ਲੱਖ ਰੁਪਏ ਦੀ ਝੋਟੀ ਦੇ ਜ਼ਿੰਦਾਬਾਦ ਜੀ 2,50,000 ਰੁਪਇਆ ਇਹਦਾ ਵੀ ਮਗਰ ਇਹ ਸੁਣਾ ਕੱਟਾ ਜੀ ਇਹ ਕੱਟਾ ਸੋਇਆ ਕੱਟਾ ਵਹਾ ਕਰਨਾ ਜੀ ਅੱਗੇ ਲਿਆਓ ਜੀ ਨੰਬਰ ਜਿਹੜੀ ਹੈ ਨਾ 4 ਤੇ ਆਖਰੀ ਜਿਹੜੀ ਹੈ ਜ਼ਿਲ੍ਹਾ ਗੁਜਰਾਤ ਹੈ ਤਹਿਸੀਲ ਵੀ ਗੁਜਰਾਤ ਹੈ ਪਿੰਡ ਜਿਹੜਾ ਜੀ ਸ਼ਹਿਰ ਇਹਨਾਂ ਦਾ ਜਲਾਲਪੁਰ ਸੋਪੀਆਂ ਲੋਕੇਸ਼ਨ ਦਾ ਸੜੀ ਹੈ ਮਜ਼ੀਦ ਕਿਸੇ ਭਰਾ ਆਉਣਾ ਹੋਵੇ ਲੋਕੇਸ਼ਨ ਜਿਹੜੀ ਹੈ ਨਾ ਭਾਈ ਗਜ਼ਨਪੁਰ ਕੋਲੋਂ ਮੰਗਾ ਲੈਣੀ ਹੈ ਵਟਸਐਪ 'ਤੇ ਭਾਈ ਗਜ਼ਨਪੁਰ ਅੱਗੇ ਆ ਕੇ ਜੀ ਨੰਬਰ ਜਿਹੜੀ ਹੈ ਨਾ 4 ਭਾਈ ਜਾਨ ਜੀ ਇਹ ਵੀ ਮੈਂ ਤੀਸਰਾ ਸਵਾਲ ਆਇਆ ਠੀਕ ਹੈ ਵੇਖ ਭਰਾਵਾਂ ਨੇ ਆਪ ਲੈਣੀ ਹੈ ਤੇ ਪੁੱਛਲ ਕੁੱਚੀ ਉੱਤੇ ਮੁੱਲ ਪੁੱਛੀ ਮੁੱਲ ਜ਼ਰੂਰ ਪੁੱਛੀ ਮੁੱਲ ਦੇ ਤਾਂ ਪੁੱਛ ਕੇ ਜਾਣਾ ਹੈ ਜੀ ਭਾਈ ਪਿਓਰ ਨੀਲੀ ਦੀ ਠੀਕ ਹੈ ਭਰਾਵਾਂ ਦੇ ਸਾਹਮਣੇ ਮੈਂ ਝੋਟੀ ਦੀ ਧੋਣ ਵੇਖੋ ਕਿ ਕਿੱਡੀ ਬਰੀਕ ਹੈ ਇਹਦਾ ਲਿਓ ਜੀ ਇੱਕ ਵਾਰੀ ਬੂਥੇ ਵੀ ਵਹਾਣ ਦਿਓ ਤੇ ਭਾਈ ਗਜ਼ਨਪੁਰ ਜੀ ਇੱਕ ਹੋਰ ਵੀ ਗੱਲ ਹੈ ਨਾ ਜੀ ਝੋਟੀ ਜਿੰਨੇ ਵੀ ਸੂਬੇ ਸੂਬੇ ਕੀ ਨਾ ਜੀ ਜੀ
ਸਿੰਘ ਜਿਹੜਾ ਦਾ ਬਾਹਰ ਨਹੀਂ ਚੱਲਾ ਜੀ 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 ਸਿੰਘ ਇੱਥੇ ਜਿਹੜਾ ਜੀ ਭਾਈ ਜੀ ਇੱਥੇ ਵਾਲ ਖਾਂਦਾ ਰਹੇਗਾ ਇੱਥੇ ਵਾਲ ਖਾਂਦਾ ਰਹੇਗਾ ਜੀ ਜੀ ਕੋਈ ਸਿੰਘ ਕਢਾਣ ਦੀ ਜ਼ਰੂਰਤ ਨਹੀਂ ਜੀ ਨਹੀਂ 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 ਆਲੰਗ ਮਨੂ ਕਾਲ ਇੱਕ ਭਰਾ ਪੈਂਦਾ ਕਢਾਣੇ ਚਾਹੀਦੇ ਨੇ ਸਿੰਘ ਦੇ ਮੈਂ ਕਹਿੰਦਾ ਸਿੰਘੂ ਜੀ ਬੜੇ ਸੋਹਣੇ ਕਢਾਣ ਦੀ ਲੋੜ ਕੋਈ ਨਹੀਂ ਇੱਥੇ ਹੀ ਵਟ ਜਿਹੜਾ ਜੀ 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 ਇਹ ਲੈਂਦੇ ਜਾਏਗੀ ਜੀ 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 ਭਾਈ ਗਦਨ ਪਰ ਕਿੰਨੇ ਕੁ ਦਿਨਾਂ ਦੀ ਛੁੱਟੀ ਹੋਈ ਹੈ ਇਹ ਭਾਈ ਜੀ ਇਹ ਕੱਟਾ ਸਾਹਮਣੇ ਮੈਲਾ ਸੜਦੀ ਹੈ ਇਹ ਇਹਨਾਂ ਕੱਟਾ ਜੀ ਇਹ ਦਾ ਕੱਟਾ ਤਕਰੀਬਨ ਕੋ 15 16 15 16 ਦਿਨਾਂ ਦੀ ਸੋਈ ਹੈ ਮੈਲਾ ਦੇ ਮੈਲੇ ਤੇ ਲੱਗੀ ਹੈ ਕੱਚੀ ਹੋਈ ਹੈ ਮਾਜ ਫਿਰ ਠੀਕ ਹੈ ਜੀ ਮੈਲੇ ਤੇ ਲੱਗੀ ਹੈ ਲੱਗੀ ਜੀ ਕਿੰਨਾ ਕੁ ਦੁੱਧ ਸੁਦਾ ਥੋੜੇ ਕੱਟਦੇ ਭਾਈ ਜੀ ਇਹਦੇ ਕੋਲੇ ਦੁੱਧ ਤਕਰੀਬਨ ਜਿਹੜਾ ਨੇ ਅਸਲੇ 10 ਤੋਂ 11 ਕਿਲੋ ਹੋਵੇਗਾ ਠੀਕ ਹੈ ਫਿਰ ਮੈਲੇ ਨਾਲ ਥੋੜੀ ਜਿਹੜੇ ਨਾਲ ਕੱਚੀ ਹੋਈ ਹੈ ਮਾਜ ਕੱਟੀ ਹੈ ਕੋਈ ਸਫਰ ਵੀ ਪਿਆ ਹੈ ਜੀ ਤੇ ਜਿਸ ਤੋਂ ਸਫਰ ਪੋਵੇ ਤੇ ਮੈਲੇ ਚ ਵੀ ਡੰਗਾ ਤੇ ਦੁੱਧ ਵੈਸੇ ਘਟ ਜਾਂਦਾ 10 ਤੋਂ 11 ਕਿਲੋ ਇਹਦੇ ਸਿਰੇ 14 ਕਿਲੋ ਦੁੱਧ ਤੁਸੀਂ ਚੋਕ ਲਿਆਂਦਾ ਸੀ ਠੀਕ ਹੈ ਹੁਣ ਜਿਹੜਾ ਨਾਲ ਇਹਦੇ ਕੋਲੇ ਤਕਰੀਬਨ 10 ਤੋਂ 11 ਕਿਲੋ ਦੁੱਧ ਤਸੱਲੀ ਲੈਣੀ ਹੈ ਦੇਣੀ ਹੈ 10 ਤੋਂ 11 ਕਿਲੋ ਆ ਜੀ 11 ਕਿਲੋ ਲੇਕਿਨ ਤੁਸੀਂ 10 ਕਿਲੋ ਤਸੱਲੀ ਦਿਓ ਜਾ ਰਾਜ਼ੀਆਂ ਤੇ ਇਹਦੇ ਕਿਲੋ ਹੋਰ ਹੋਰ ਘਟ ਕਰ ਲਓ ਜੀ ਘਟ ਕਰ ਲਓ ਹੁਣ ਜੀ 4 ਕਿਲੋ ਜਾ ਕੇ ਜਿਹੜਾ ਭਰਾ ਲੈ ਗਿਆ ਉਹਦੇ ਘਰ ਜਾ ਕੇ 4 ਕਿਲੋ ਵਧੇਗੀ ਇਨਸ਼ਾਅੱਲਾ ਲਾ ਦੇ ਕੋਲ ਫਿਰ ਮੂੰਹ ਦੀ ਸਾਹ ਜੀ ਮੈਂ ਨਾ ਸਾਰੀਆਂ ਮੱਝਾਂ ਜਾਂ ਹੋਣਗੀਆਂ ਜੋ ਦਾਨ ਹੁੰਦੇ ਜਿੱਥੇ ਦਿਲ ਹੈ ਫੜ ਕੇ ਮੂੰਹ ਹੱਥ ਦੇ ਲੋ ਜਿਹੜੀ ਚੀਜ਼ ਦੇਣੀ ਹੈ ਦੇ ਲੋ ਕੋਈ ਉਹਨੇ ਆਖਿਆ ਵੀ ਕਿਸੇ ਤਰ੍ਹਾਂ ਹੱਲ ਨੇੜੇ ਨਹੀਂ ਕਰਾਂ ਦੇ ਨਹੀਂ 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 ਭਾਈ ਗਦਨ ਪਰ ਕਿੰਨੇ ਦੀ ਮੱਝ ਦੇ ਸਕਦੇ ਨਹੀਂ ਹੈ ਨੰਬਰ ਜਿਹੜੀ ਹੈ 4 ਤੇ ਆਖਰੀ ਇਹ ਭਾਈ ਜੀ ਜਿਸ ਭਰਾ ਨੂੰ ਚੰਗੀ ਲੱਗੀ ਹੈ 2,43,000 ਦੀ ਝੋਟੀ ਹੈ ਸਰ ਰਾਜ਼ੀਆਂ ਤੇਰੇ ਤੇ 2,55,000 ਤੇ 2,45,000 ਸਾਰਿਆਂ ਦੇ ਉੱਤੇ ਜਾ ਜਾ 55 ਜਾ ਜਾ ਤੇ ਸਾਰਿਆਂ ਦੇ ਥੱਲੇ 45 ਤੇ ਦੋਵਾਂ ਦਾ ਮੁੱਲ 2.5 ਲੱਖ ਵੇਖ ਲੈਣੀਆਂ ਨੇ ਮੱਝਾਂ ਭਰਾਵਾਂ ਨੇ ਜਾ ਜਾ ਅਗਲੀ ਗੱਲ ਬਾਤ ਭਾਈ ਜੀ ਇਸ ਮੌਸਮ ਦੇ ਵਿੱਚ ਐਨੇ ਦੀਆਂ ਮੱਝਾਂ ਕੋਈ ਬੰਦਾ ਲਿਆ ਕੇ ਵੇਚਣ ਨਹੀਂ ਲੱਗਾ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਐਨੇ ਕੋਈ ਆਵੇ ਜਾ ਤੇ ਫੇਰ ਹੈ ਨਾ ਫੇਰ ਜਾ ਲੈ ਕੇ ਜੇ ਫੇਰ ਵਾਹੀ ਜਾ ਚੜੀ ਹੈ ਨਾ ਉਹਨਾਂ ਦਾ ਫਾਇਦਾ ਕੋਈ ਨਹੀਂ ਫਾਇਦਾ ਕੋਈ ਨਹੀਂ ਹੈ ਸਾਡੀ ਇੱਕ ਮਿਹਨਤ ਹੈ ਭਾਈ ਜਾਨ ਜੀ ਮੇਰਾ ਜੇ ਸਿਰਫ ਇਹ ਹੀ ਹੈ ਕਿ ਜਿਹੜਾ ਮੈਂ ਜਾ ਕੇ 4 ਦਿਹਾੜੇ ਫਿਰ ਕੇ ਜੂ ਮਿਹਨਤ ਕਰਕੇ ਤੇ ਫਿਰ ਐਨੀ ਮਿਹਨਤ ਕਰਨ ਦੇ ਬਾਵਜੂਦ ਉਹ ਹੀ ਰੁਪਇਆ 5,000 ਲੈਣਾ ਉਹ ਹੀ ਲੈਣਾ ਉਹ ਹੀ ਅੱਖ ਲਾਲ ਦਾ ਲੈਣਾ ਠੀਕ ਹੈ ਦੇਖੋ ਜੀ 6,000 ਲੈਣਾ ਨਾ ਜਾ ਜਾ 4 ਨੇ ਜਾ ਜਾ 2 ਟੁਰ ਗਈਆਂ ਨੇ ਜਾ ਜਾ 6 ਹੀ ਆਣੇ ਜਾ ਜਾ 6 6 ਛਿਕਾ 36 36,000 ਰੁਪਇਆ ਜਾ ਜਾ ਤੇ ਤੁਸੀਂ ਵੀ ਬਾਹਰ ਰਹਿ ਕੇ ਆਏ ਜਾ ਜਾ ਮੈਂ ਵੀ ਰਹਿ ਕੇ ਆਇਆ ਜਾ ਜਾ ਤੁਹਾਨੂੰ ਕਿਹੜਾ ਦਿੰਦਾ ਜੀ ਹਫਤੇ ਦੇ ਵਿੱਚ ਕੋਈ ਨਹੀਂ ਕੋਈ ਬੰਦਾ ਨਹੀਂ ਸਕਦਾ ਅਸੀਂ ਤੇ ਮਜ਼ਦੂਰਾਂ ਨਾਲ 500 ਦੀ ਦਿਹਾੜੀ ਲਾਣ ਜੋ ਲਾਣ ਜਗੇ ਨਹੀਂ ਹੈ ਇਹਦਾ ਕੱਟਾ ਕਿ ਕੱਟੀ ਜੀ ਇਹਦਾ ਕੱਟਾ ਹੈ ਇਹ ਕੱਟਾ ਬਲਾਲ ਇੱਥੇ ਕੱਟਾ ਵੀ ਜਿਹੜਾ ਨਾ ਨੰਬਰ 4 ਦਾ ਵਹਾ ਸੜਨਾ ਭਾਈ ਗਦਨ ਪਰ ਨੰਬਰ ਆਪਣਾ ਬੋਲੋ ਹਾਂ ਜੀ ਜਿਹੜਾ ਸਕਰੀਨ ਤੇ ਲਾਣਾ ਜੀ 0300 450 4575 ਦੂਸਰਾ ਬੋਲੋ ਇਹਦੇ ਤੇ WhatsApp ਈਮੋ ਹਰ ਚੀਜ਼ ਬਣੀ ਹੈ ਦੂਸਰਾ ਨੰਬਰ ਹੈ 0300 24 96 52 921 ਇਹਦੇ ਤੇ ਈਮੋ WhatsApp ਹਰ ਚੀਜ਼ ਬਣੀ ਦੋਵਾਂ ਤੇ ਦੋਵਾਂ ਤੇ ਕਿਸੇ ਦੇ ਵੀ ਰابطਾ ਕਰ ਜਾ ਜਾ ਆਪਣਾ ਸੌਦਾ ਜਿਹੜਾ ਪੈਨਾ ਕਰ ਲੈਣਾ ਬਾਕੀ ਵੀਡੀਓ ਕਰਨੀ ਹੈ ਜੀ ਹਤਮ ਮੈਂ ਉਮੀਦ ਕਰਨਾ ਕਿ ਇਨਸ਼ਾਅੱਲਾ ਭਰਾਵਾਂ ਨੂੰ ਵੀਡੀਓ ਪਸੰਦ ਆਉਂਦੀ ਹੈ ਲਾਈਕ ਵੀ ਕਰਦੇ ਹੋ ਸ਼ੇਅਰ ਵੀ ਕਰਦੇ ਹੋ ਇਸੇ ਵੀਡੀਓ ਦੇ ਨਾਲ ਦਿਓ ਇਜਾਜ਼ਤ ਇਨਸ਼ਾਅੱਲਾ ਅਗਲੀ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਵਾਂਗੇ ਪਾਕਿਸਤਾਨ ਜ਼ਿੰਦਾਬਾਦ।